साध संगत जी, हुण असीं पहुँच चुके हैं जी गुरद्वारा चौंतरा साहिब पिंड मल्लां दा जी। मल्लां हुण असीं अंदरों दर्शन करांगे गुरु घर दे, ते उस तो बाद डॉक्टर बिक्कर सिंह जी पासों इतिहास बारे भी जाणांगे जी। वाहिगुरू जी का खालसा, वाहिगुरू जी की फतेह। वाहेगुरू जी का खालसा, श्री वाहेगुरू जी की फतेह। गुरु प्यारी साहिब संगत जीओ, जिहड़ी पिंड भुमद दी यात्रा लगातार 11वें साल तो चल रही है, हरेक महीने के तीए या चौथे एतवार को पिंड भुमद दी तो गुरु घर दर्शन लई बस जाती है जी। इस वेले भी 11वें साल के 5वें महीने की यात्रा मोगा जिला ते फरीदकोट जिले के गुरु घर दर्शन करवावांगे जी। इस वेले आपां गुरद्वारा चौंतरा साहब पातशाही छेवीं पिंड मल्ला विखे दर्शन करवावांगे। ये मल्ला पिंड कोटकपुरा तो लगभग 7-8 किलोमीटर ते जैतों तो 5-7 किलोमीटर ते स्थित है जी। इस स्थान ते जो श्री गुरु गोबिंद सिंह महाराज जी ਦਾ ਦਿਵਾਨ ਲਾਇਆ ਹੋਇਆ ਸੀ ਤਾਂ ਉਸ ਵੇਲੇ ਇੱਕ ਬਹੁਤ ਵੱਡਾ ਭਾਰੀ ਸਾਹਿਬ ਪਾਇਆ, ਜਿਸ ਨੂੰ ਸੰਗਤਾਂ ਦੇਖ ਕੇ ਡਰ ਗਈਆਂ। ਤਾਂ ਸਿੰਘਾਂ ਨੇ ਉਸ ਸੱਪ ਨੂੰ ਮਾਰਨਾ ਚਾਹਿਆ, ਤਾਂ ਸ਼੍ਰੀ ਗੁਰੂ ਹਰਗੋਬਿੰਦ ਮਹਾਰਾਜ ਨੇ ਸਿੰਘਾਂ ਨੂੰ ਰੋਕ ਦਿੱਤਾ ਕਿ ਆਉਣ ਦਿਓ, ਇਹ ਤਾਂ ਪਾਪ ਪੁਰਾਣੇ ਪਾਪ ਲਾਉਣ ਵਾਸਤੇ ਆ ਰਿਹਾ। ਜਦੋਂ ਉਹ ਸੱਪ ਨੇ ਆ ਕੇ ਸ਼੍ਰੀ ਗੁਰੂ ਹਰਗੋਬਿੰਦ ਮਹਾਰਾਜ ਦੇ ਚਰਨਾਂ ਵਿੱਚ ਆ ਕੇ ਮੱਥਾ ਟੇਕਿਆ, ਤਾਂ ਮਹਾਰਾਜ ਨੇ ਆਪਦੇ ਪੈਰ ਦੇ ਅੰਗੂਠੇ ਨਾਲ ਉਸ ਨੂੰ ਸਵਾਇਆ, ਤਾਂ ਉਸਦੇ ਵਿੱਚੋਂ ਬਹੁਤ ਵੱਡਾ ਪੜਾਕਾ ਹੋਇਆ ਅਤੇ ਉਸ ਉਹਦੇ ਵਿੱਚੋਂ ਬਹੁਤ ਜ਼ਿਆਦਾ ਕੀੜੇ ਨਿਕਲ ਗਏ ਅਤੇ ਉਹ ਕੀੜੇ ਵੀ ਤੜਫ ਕੇ ਮਰ ਗਏ ਅਤੇ ਸੱਪ ਵੀ ਮਰ ਗਿਆ। ਤਾਂ ਸਿੰਘਾਂ ਨੇ ਪੁੱਛਿਆ ਕਿ ਜੀ ਇਹ ਕੀ ਕਰਤੱਵ ਹੈ, ਤਾਂ ਗੁਰੂ ਹਰਗੋਬਿੰਦ ਮਹਾਰਾਜ ਸਾਹਿਬ ਜੀ ਨੇ ਕਿਹਾ ਕਿ ਗੁਰੂ ਨਾਨਕ ਦੇਵ ਮਹਾਰਾਜ ਜੀ ਆਪਣੇ ਲਾਗਲੇ ਪਿੰਡ ਲੰਬ ਵਾਲੇ ਵਿਖੇ ਭਾਈ ਮਰਦਾਨਾ ਅਤੇ ਭਾਈ ਬਾਲਾ ਜੀ ਨਾਲ ਆਏ ਸਨ। ਤਾਂ ਉਸ ਵੇਲੇ ਭਾਈ ਮਰਦਾਨੇ ਨੂੰ ਪਾਣੀ ਦੀ ਸਿਆਹ ਲੱਗੀ, ਤਾਂ ਗੁਰੂ ਜੀ ਨੇ ਕਿਹਾ ਕਿ ਇਸ ਟਿੱਬੇ 'ਤੇ ਇੱਕ ਸੰਤ ਮਹਾਰਾਜ ਬੈਠੇ ਹਨ, ਉਹਨਾਂ ਕੋਲ ਜਾ ਕੇ ਪਾਣੀ ਛੱਕ ਲਓ। ਜਦੋਂ ਭਾਈ ਮਰਦਾਨਾ ਉਸ ਸਾਧ ਸੰਤ ਕੋਲ ਪਹੁੰਚ ਗਏ ਤਾਂ ਪਾਣੀ ਦੀ ਮੰਗ ਕੀਤੀ, ਤਾਂ ਉਹ ਸੰਤ ਨੇ ਕਿਹਾ ਕਿ ਮੇਰੇ ਚੇਲੇ ਪਿੰਡ ਵਿੱਚ ਗਏ ਹਨ, ਉਹ ਆਉਣਗੇ, ਉਹ ਪਾਣੀ ਦੇਣਗੇ। ਤਾਂ ਕਈ ਘੰਟੇ ਟੀਕਣ ਤੋਂ ਬਾਅਦ ਜਾਂ ਚੇਲੇ ਨਾਏ ਤਾਂ ਭਾਈ ਮਰਦਾਨਾ ਵਾਪਸ ਗੁਰੂ ਜੀ ਕੋਲ ਆ ਗਿਆ ਤਾਂ ਸਾਰੀ ਗੱਲ ਦੱਸੀ। ਤਾਂ ਦੁਬਾਰਾ ਫਿਰ ਭਾਈ ਮਰਦਾਨੇ ਨੂੰ ਪਾਣੀ ਲਈ ਭੇਜਿਆ ਗੁਰੂ ਜੀ ਨੇ, ਤਾਂ ਉਸ ਸੰਤ ਦਾ ਫਿਰ ਉਹੀ ਜਵਾਬ ਸੀ ਕਿ ਹਾਲੇ ਵੀ ਮੇਰੇ ਚੇਲੇ ਨੇ, ਉਹੀ ਆ ਕੇ ਪਲਾਉਣਗੇ। ਤਾਂ ਉਹ ਸਾਰੀ ਗੱਲ ਆ ਕੇ ਫਿਰ ਦੱਸੀ। ਤਾਂ ਤੀਜੀ ਵਾਰ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਖੁਦ ਆਪ ਉਸਦੇ ਨਾਲ ਉਹ ਸੰਤ ਕੋਲ ਆਏ, ਤਾਂ ਮਹਾਰਾਜ ਜੀ ਨੇ ਉਸ ਨੂੰ ਕਿਹਾ ਕਿਵੇਂ ਸਰਾਲ ਮੰਗੋ ਪਿਆ, ਇੱਕ ਤਿਆਹੇ ਨੂੰ ਪਾਣੀ ਨਹੀਂ ਪਿਲਾ ਸਕਦਾ, ਜਾਂ ਇੰਨੀ ਆਵਾਜ਼ ਉਸ ਸੰਤ ਦੇ ਕੰਨਾਂ 'ਚ ਪਈ, ਇਹ ਤਾਂ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦੀ ਆਵਾਜ਼ ਹੈ। ਤਾਂ ਉਹ ਇੱਕਦਮ ਉੱਠ ਕੇ ਮਹਾਰਾਜ ਦੇ ਚਰਨਾਂ ਵਿੱਚ ਡਿੱਗ ਪਿਆ। ਤਾਂ ਉਸ ਸੰਤ ਨੇ ਮਹਾਰਾਜ ਨੂੰ ਬੇਨਤੀ ਕੀਤੀ ਕਿ ਮਹਾਰਾਜ ਜੀ ਆਪਦੇ ਜੋ ਬਚਨ ਹੋਏ ਹਨ, ਮੈਂ ਸੱਪ ਤਾਂ ਬਣ ਜਾਣਾ, ਪਰ ਮੇਰਾ ਉਧਾਰ ਕਿਵੇਂ ਹੋਏਗਾ।
ਤਾਂ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਨੇ ਕਿਹਾ ਕਿ ਅਸੀਂ ਹੁਣ ਛੇਵੇਂ ਜਾਮੇ 'ਚ ਆਵਾਂਗੇ, ਤੇਰਾ ਲਾਗਲੇ ਪਿੰਡ ਮੁੱਲਾ ਵਿਖੇ ਉਧਾਰ ਕਰਾਂਗੇ। ਜਦੋਂ ਸ੍ਰੀ ਗੁਰੂ ਹਰਗੋਬਿੰਦ ਮਹਾਰਾਜ ਦੇ ਜਾਮੇ ਵਿੱਚ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਦੀ ਜੋਤ ਆਈ, ਤਾਂ ਜਦੋਂ ਸ੍ਰੀ ਗੁਰੂ ਹਰਗੋਬਿੰਦ ਮਹਾਰਾਜ ਜੀ ਇਸ ਪਿੰਡ ਲਾਂਬਵਾਲੀ ਵਿਖੇ ਆਏ ਤਾਂ ਸੰਗਤਾਂ ਨੇ ਮਹਾਰਾਜ ਦੀ ਸੇਵਾ ਨਾ ਕੀਤੀ, ਤਾਂ ਉਸ ਸੱਪ ਨੂੰ ਦਰਸ਼ਨ ਦੇ ਕੇ ਕਿਹਾ ਕਿ ਨਾਲ ਦੇ ਪਿੰਡ ਮੁੱਲਾ ਵਿਖੇ ਆ ਜਾਓ, ਕਿਉਂਕਿ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਦਾ ਵਚਨ ਸੀ ਕਿ ਤੇਰਾ ਉਧਾਰ ਮੁੱਲਾ ਵਿਖੇ ਹੀ ਹੋਵੇਗਾ। ਇਸ ਕਰਕੇ ਇਹ ਜੋ ਸੰਤ ਸੀਗਾ ਉਸ ਵੇਲੇ ਨਾ ਤਾਂ ਕੋਈ ਸੇਵਾ ਕਰਦਾ ਸੀ, ਨਾ ਹੀ ਕੋਈ ਆਪਦੇ ਚੇਲਿਆਂ ਨੂੰ ਸਿੱਧੇ ਰਾਹ ਪਾਉਂਦਾ ਸੀ, ਨਾ ਹੀ ਕੋਈ ਗੁਰਬਾਣੀ ਦਾ ਉਪਦੇਸ਼ ਦਿੰਦਾ ਸੀ, ਉਲਟਾ ਲੁੱਟਦਾ ਸੀਗਾ, ਪਾਪ ਕਰਦਾ ਸੀ। ਇਸ ਕਰਕੇ ਚੇਲਿਆਂ ਨੂੰ ਵੀ ਆਪਦੇ ਆਪ ਤਾਂ ਡੁੱਬਣਾ ਸੀ, ਨਾਲ ਚੇਲਿਆਂ ਨੂੰ ਵੀ ਡੁੱਬਿਆ, ਆਪ ਵੀ ਨਰਕਾਂ ਨੂੰ ਗਿਆ ਤੇ ਨਾਲ ਚੇਲਿਆਂ ਨੂੰ ਵੀ ਨਰਕਾਂ 'ਚ ਲੈ ਗਿਆ। ਇਹ ਚੇਲੇ ਇਹਦੇ ਉਹੀ ਚੇਲੇ ਕੀੜੇ ਬਣ ਕੇ ਇਹਦੇ ਢਿੱਡ 'ਚ ਪਏ ਹੋਏ ਸਨ, ਉਹ ਦੰਦੀਆਂ ਵੱਢਦੇ ਸੀ ਕਿ ਆਪ ਉਹਨੂੰ ਉਹ ਯਾਦ ਕਰਵਾਉਂਦੇ ਸੀ ਕਿ ਜੇ ਤੂੰ ਆਪ ਚੰਗੇ ਕੰਮ ਕਰਦਾ ਅਸੀਂ ਵੀ ਚੰਗੇ ਕੰਮ ਕਰਦੇ, ਆਪ ਵੀ ਸਵਰਗ ਨੂੰ ਜਾਂਦਾ ਸਾਨੂੰ ਵੀ ਸਵਰਗ ਨੂੰ ਲੈ ਕੇ ਜਾਂਦਾ, ਆਪ ਵੀ ਨਰਕਾਂ ਨੂੰ ਚਲੇ ਗਿਆ ਨਾਲ ਦੇ ਨਾਲ ਸਾਨੂੰ ਵੀ ਨਰਕਾਂ ਨੂੰ ਲੈ ਗਿਆ। ਅਤੇ ਇਸ ਕਰਕੇ ਭਾਈ ਚੰਗੇ ਕੰਮ ਕਰਿਆ ਕਰੋ, ਕੋਈ ਵੀ ਪਾਪ ਨਾ ਕਰੋ। ਸੋ ਇਸ ਸਥਾਨ 'ਤੇ ਸ੍ਰੀ ਗੁਰੂ ਹਰਗੋਬਿੰਦ ਮਹਾਰਾਜ ਦੀ ਬੇਟੀ ਦਾ ਵਿਆਹ ਵੀ ਹੋਇਆ ਸੀ ਅਤੇ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਆਪਦੀ ਭੈਣ ਦੇ ਘਰੇ 3 ਮਹੀਨੇ ਰਹਿ ਕੇ ਗਏ ਸਨ। ਇਸ ਪਿੰਡ ਜਦੋਂ ਉਹ ਸੱਪ ਦਾ ਆਧਾਰ ਕੀਤਾ ਤਾਂ ਇਸ ਗੁਰਦੁਆਰੇ ਲਾਗੇ ਇੱਕ ਬਹੁਤ ਵੱਡਾ ਮਿੱਟੀ ਦਾ ਥੰਮ ਬਣਿਆ ਹੋਇਆ ਅਤੇ ਉੱਥੇ ਸ੍ਰੀ ਗੁਰੂ ਹਰਗੋਬਿੰਦ ਮਹਾਰਾਜ ਨੇ ਕਿਹਾ ਕਿ ਸਿੰਘਾਂ ਨੂੰ ਕਿ ਇੱਥੇ ਦੱਬ ਦਿਉ, ਜੋ ਇਹਦਾ ਪਰਦਾ ਟਿਕ ਗਿਆ ਉਹ ਤਾਂ ਸਾਰੇ ਪਰਦੇ ਟਿਕੇ ਜਾਣਗੇ। ਹੁਣ ਵੀ ਜੋ ਸੰਗਤ ਉਸ ਸਥਾਨ 'ਤੇ ਆ ਕੇ ਉੱਥੇ ਉਸ ਟਿੱਬੇ 'ਤੇ ਮਿੱਟੀ ਪਾਉਂਦੀ ਆ, ਉਹਦੇ ਸਾਰੇ ਮਗਲੇ ਜੋ ਵੀ ਪਾਪ ਸਾਹਿਬ ਨੇ ਸਾਰੇ ਧੋਤੇ ਜਾਂਦੇ ਆ ਅਤੇ ਉਹਦੇ ਪਾਪਾਂ 'ਤੇ ਪਰਦਾ ਪੈ ਜਾਂਦਾ। ਇਸ ਸਥਾਨ ਦਾ ਇਤਿਹਾਸ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।